हालेलुया हां जी हालेलुया पासी ए सिस्टर ਦਾ ਨਾਮ ਨਵਜੀਤ ਔਰ ਇਹ ਗਲਫ ਤੋਂ ਆਇਆ ਔਰ ਇਹਨਾਂ ਦੀ ਜਿਹੜੀ ਟੈਸਟ ਬਣੀ ਇਹਨਾਂ ਦੀ ਬੇਟੀ ਦੀ ਆ ਜਿਹੜੀ 5 ਸਾਲ ਦੀ ਆ ਇਹ ਦੱਸਦੇ ਕਹਿੰਦੇ ਇਹਨਾਂ ਦੀ ਬੇਟੀ ਨੂੰ ਕਨਸਟੀਪੇਸ਼ਨ ਰਹਿੰਦੀ ਸੀਗੀ ਪਿਛਲੇ 2 ਸਾਲ ਤੋਂ ਇਹਨਾਂ ਨੂੰ ਲਗਾਤਾਰ ਕਨਸਟੀਪੇਸ਼ਨ ਸੀਗੀ 15-15 ਦਿਨ ਤੱਕ ਉਹ ਵਾਸ਼ਰੂਮ ਨਹੀਂ ਜਾਂਦੀ ਹੁੰਦੀ ਸੀਗੀ ਤੇ ਖਾਂਦੀ ਵੀ ਬਹੁਤ ਲੈਸ ਹੁੰਦੀ ਸੀਗੀ ਬਹੁਤ ਥੋੜਾ ਖਾਣ ਲੱਗ ਪਈ ਸੀਗੀ ਜਿਹਦੇ ਕਰਕੇ ਬਹੁਤ ਸਟ੍ਰੈਸ ਦੇ ਵਿੱਚ ਰਹਿੰਦੇ ਸੀਗੇ ਆਪਣੇ ਬੇਟੀ ਦੇ ਕਰਕੇ ਔਰ ਇਹ ਦੱਸਦੇ ਕਹਿੰਦੇ ਇਹਨਾਂ ਨੇ 4 ਡਾਕਟਰਸ ਨੂੰ ਦਿਖਾਇਆ ਇੱਥੇ ਕੈਨੇਡਾ ਦੇ ਵਿੱਚ ਇੱਕ ਡਾਕਟਰ ਨੂੰ ਇੰਡੀਆ ਦੇ ਵਿੱਚ ਇਹਨਾਂ ਨੇ ਦਿਖਾਇਆ ਔਰ ਜਿਹੜੀਆਂ ਉਹਨਾਂ ਨੇ ਮੈਡੀਸਿਨ ਦਿੱਤੀਆਂ ਸੀਗੀਆਂ ਉਹ ਖਾਂਦੇ ਸੀਗੇ ਪਰ ਕੋਈ ਵੀ ਫਰਕ ਨਹੀਂ ਇਹਨਾਂ ਦੀ ਬੇਟੀ ਨੂੰ ਪੈ ਰਿਹਾ ਸੀਗਾ ਔਰ ਇਹ ਦੱਸਦੇ ਕਹਿੰਦੇ December 18 2022 ਤਰੀਕ ਨੂੰ ਲੇ ਹੈਂਡ ਦੇ ਵਿੱਚ ਤੁਸੀਂ ਇਹਨਾਂ ਨੇ ਆਪਣੀ ਲੇ ਹੈਂਡ ਪ੍ਰੇਅਰ ਰਿਕੁਐਸਟ ਵੀ ਉਹੀ ਰੱਖੀ ਸੀਗੀ ਸਾਡੇ ਕੋਲ ਹਾਂਜੀ ਸਾਡੇ ਕੋਲ ਉਹ ਪੇਪਰ ਵੀ ਪਿਆ ਹੋਇਆ ਅੱਛਾ ਉੱਤੇ ਹੈਗਾ ਆਪਣੇ ਤੋਂ ਫੋਟੋ 'ਚ ਹਾਂ ਮੜੇ ਉੱਤੇ ਦਿਖਾਓ ਸਕਰੀਨ ਤੇ ਪਾਸੀ ਸਾਡੇ ਕੋਲ ਪੇਪਰ ਪਿਆ ਵੀ ਹੋਇਆ ਉਹ 2022 ਦਾ ਜਿਹੜਾ ਪੇਪਰ ਆ ਇਹਨੇ ਤੇ ਕੀ ਲਿਖਿਆ ਹੀਲਿੰਗ ਫਰੋਮ ਕਨਸਟੀਪੇਸ਼ਨ 2 ਸਾਲ ਤੋਂ ਓਕੇ ਫੜੋ ਔਰ ਇਹ ਪਾਸੀ ਦੱਸਦੇ ਕਹਿੰਦੇ 2 ਸਾਲ ਤੋਂ ਜਿਹੜੀ ਇਹਨਾਂ ਦੇ ਬੇਟੀ ਨੂੰ ਕਨਸਟੀਪੇਸ਼ਨ ਸੀਗੀ ਉਹ ਕਨਸਟੀਪੇਸ਼ਨ ਲਗਾਤਾਰ ਸੀਗੀ ਕਦੀ ਵੀ ਨਹੀਂ ਹਟੀ ਔਰ ਜਦੋਂ ਲੇ ਹੈਂਡ ਹੋਈ ਉਸ ਤੋਂ ਅਗਲੇ ਦਿਨ ਤੋਂ ਬਾਅਦ ਇਹਨਾਂ ਦੀ ਬੇਟੀ ਬਿਲਕੁਲ ਹੀਲਡ ਆ ਔਰ ਅੱਜ 8-9 ਮਹੀਨੇ ਹੋ ਗਏ ਇਹਨਾਂ ਦੀ ਬੇਟੀ ਨੂੰ ਕੋਈ ਕਨਸਟੀਪੇਸ਼ਨ ਨਹੀਂ ਕੋਈ ਮੈਡੀਸਿਨ ਨਹੀਂ ਲੈ ਰਹੇ ਹੋ ਐ ਗਿਵ ਮੀ ਪ੍ਰੇਸ ਸਮ ਸੋਨਾ